D4 न्यूज़ देख रहे तमाम दोस्तों को दीपक भंडारी का नमस्कार। आज हम बात करेंगे अफगानिस्तान की। अफगानिस्तान पर तालिबानों का कब्जा हो चुका है, क्या इस समय एक बार फिर विश्व पर तीसरे विश्व युद्ध का जो संकट मंडराने लगा है। आपको ये बता दें कि संयुक्त राष्ट्र की जो बनाया गया था, इसलिए बनाया गया था कि अगर कहीं भी पूरे विश्व में कुछ लड़ाई का माहौल बनता है तो ये जो संयुक्त राष्ट्र के जो देश हैं, जो पांच देश हैं जिनमें अमेरिका, चीन, रशिया, ब्रिटेन और फ्रांस, जिन्हें वीटो पावर मिली हुई है, ये हस्तक्षेप करेंगे और उस लड़ाई को रोकने की कोशिश करेंगे। आपको ये बता दें, आज से करीब करीब 75 साल पहले जब ये दूसरा विश्व युद्ध हुआ था, तब इस संयुक्त राष्ट्र की जब स्थापना की गई थी। आज हम बात करेंगे इसी को लेकर के, ये जो तालिबान में जो अफगानिस्तान पर तालिबानों को कब्जा हो चुका है, भारत पर इसका क्या असर पड़ेगा और विश्व पर इसका क्या असर पड़ने जा रहा है। हमारे साथ हैं रिटायर्ड हैं कर्नल सरबरिंदर सिंह, इनके ये रक्षा विशेषज्ञ हैं, ये भारतीय सेना में लंबे समय तक इन्होंने अपनी सेवाएं दी हैं। सत श्री अकाल कर्नल साहब। कर्नल साहब, पहले ही गलत जरा अफगानिस्तान तालिबाना का कब्जा हो गया, तुम इसे किस तरह देखते हो? उधर एक सवाल नाल होर ऐड करूंगा, यूएन चुप है जेड़ा कब्जा हो गया जदों यूएस छड़ रहा सीगा, ये बड़ा देख रहा सीगा कि तालिबान ने वापस आना है, मतलब पावरफुल हो जाएंगे, पावरफुल हो जाएंगे, बिकॉज़ तालिबान हमेशा तो ही एक्टिव सीगे। और मैं तुम्हें बैकग्राउंड तुम दसदा कि तालिबान जेड़े पाकिस्तान की फुल सपोर्ट है, पाकिस्तान के मदरसों के इन दे बच्चे जाते उदू बाद ट्रेन होंगे आ, और बहुत ज़्यादा हार्ड कोर इस्लामिस्ट रेडिकल बहुत ज़्यादा है, कट्टरवादी जी, तो उत्थे ही इन्हों की सारिया की पढ़ाई होंगी है, लिखाई होंगी है, और पाकिस्तान इन्हों डायरैक्टली कंट्रोल करता है। मैं इनडायरैक्टली नहीं कहता जी, डायरैक्टली इस करके कह रहा क्योंकि उन्होंने आर्मी इनवॉल्व होंगी है। हूँ जो कब्जा होया, जबकि अमेरिका के प्रेजिडेंट जो बिडन ने कहा कि असी 100 दिनों के होगा तालिबान काबुल ते कंट्रोल कर लेंगे, और वह बिल्कुल एक महीने तो पहला ही हो गया जी। वह रीज़न ये है कि उहदे विच तालिबान फोर्स जिहड़ियां उहदे विच रले हुए हैं पाकिस्तान के आईएसआई नहीं, प्रॉपर पाकिस्तानी ऑफिसर्स आर्मी के, आईएसआई तो है ही है जी, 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 जी। प्लस उन्होंने गाइड करने लिए, उन्होंने असला देने लिए, उन्होंने पहला तो ट्रेनिंग देने लिए, सारा कुछ रोल जो पाकिस्तान, मतलब अकॉर्डिंग टू यू भी सर, असला तो लैके ट्रेनिंग तो लैके हर चीज़ जी पाकिस्तान वालों तालिबानों को सप्लाई की जाती है। हाँ जी, हाँ जी, बिल्कुल। फॉर मतलब कि वो एरिया डिस्टर्ब रहे पाकिस्तान अफगानिस्तान इस करके नहीं, वो इस तरह कि पाकिस्तान जोड़ा है वो हिंदुस्तान को अपनी सब तो वड्डी थ्रैट सोचता है। पाकिस्तान एक तुसी देखो बहुत छोटा है जी, जे उन्होंने चाहिए कि सानू एक डेप्थ मिले, डेप्थ मतलब सानू एक पिछे जगह मिले जिते असी फॉल बैक कर सकी। जी जी जी, उन्होंने हमेशा तो यह लगता है जियाउल हक तो बाद कि अफगानिस्तान एक ऐसी टेरिटरी है जिहड़ी साडी डेप्थ बन सकती है, जिहड़ा कि साडा पिछोकड़ बन सकता, जिहड़ा असी अपने एरिया नू वधा सकते हैं जी। इस करके पाकिस्तान की हमेशा तो ख्वाहिश रही है कि असी इन्हें कंट्रोल करिए। उदों इन्होंने पहला तालिबान नू लॉन्च किया, नहीं वो फिर अमेरिका ने इन्हों 20 साल पहला जी जी बाहर सुटता सी जी जी। वो पाकिस्तान की हमेशा तो ख्वाहिश है, ताइए तुसी देखिया इमरान खान साहब दे बड़े बर्बाद हो गए, तबाह हो गए, जो दूसरी वर्ल्ड वार लगी सी। क्या हुण देखो 75 साल बाद एक बार फिर पूरे विश्व के सामने उही संकट मंडरा रहे हैं, क्योंकि जिस तरह यूएनओ ने चुप्पी साधी हुई है, यूएनओ ने इंटरवीन नहीं किया, बहुत सारे सवाल यूएनओ तो भी चुके जा रहे हैं। बिल्कुल, देखो पहली गल तो मैं तुम दसना चाहना कि जेडे तुसी हुणे दस्या पांच कंट्रीज़ है जी, यूएस, चाइना, फ्रांस, इंग्लैंड, रशिया जी, इन्हां सारयां दी जे आपां पॉपुलेशन देखी है जी, ये कोई 2 बिलियन तो घट है, 1.3 बिलियन चाइना दी है जी, 7-8 करोड़ दे आस पास फ्रांस दी आ जी, इसे तरह इन्हां दी मिला लो ना तुसी पॉपुलेशन जी जी जी, इज लैस दैन 2.5 बिलियन, मतलब 2-2.5 अरब जी जी, 2-2.5 अरब तो घट है, ओवरऑल साडी पॉपुलेशन है 8 अरब, 7.5 प्लस कर गई, 7.5 7.9 के जी, 8 के जी जी, 8 अरब हो गई, तो 7.5 तो 8% है, तो ये टाइम तो ही थल्ले है जी जी, मतलब 1/4 रिप्रेजेंट नहीं कर रही, बिल्कुल
ਦੇਖੋ ਇੰਡੀਆ ਤੋਂ ਬਗੈਰ ਮੇਰੇ ਹਿਸਾਬ ਨਾਲ ਯਾਰ ਜਿਸ ਤਰ੍ਹਾਂ ਹੁਣ ਪਾਪੂਲੇਸ਼ਨ ਹੈ ਇੰਡੀਆ ਬ੍ਰਾਜ਼ੀਲ ਜਿਨ੍ਹਾਂ ਦੀ ਪਾਪੂਲੇਸ਼ਨ ਕੰਟਰੀਜ਼ ਦੀ ਬਹੁਤ ਜ਼ਿਆਦਾ ਆ ਔਰ ਜਿਹੜੇ ਬਹੁਤ ਰੋਲ ਪਲੇ ਗਏ ਸਾਊਥ ਅਫਰੀਕਾ ਇਹਨਾਂ ਕੰਟਰੀਜ਼ ਤੋਂ ਬਗੈਰ ਹੁਣ ਜਿਹੜੀ ਨਵੀਂ ਯੂ ਐੱਨ ਹੈ ਉਹਦੀ ਕੋਈ ਵੈਲਿਊ ਨਹੀਂ ਗੀ ਜੀ ਜੀ ਨੰਬਰ ਵਨ ਨੰਬਰ ਟੂ ਆ ਕਿ ਜਿਹੜੇ ਕੰਟਰੀਜ਼ ਕੰਟਰੋਲ ਕਰ ਰਹੇ ਆ ਫਰਾਂਸ ਇੰਗਲੈਂਡ ਯੂ ਐੱਸ ਇਹਨਾਂ ਦੇ ਯੂ ਐੱਸ ਇੰਗਲੈਂਡ ਇਜ਼ ਨੋਟ ਰੈਲੀਵੈਂਟ ਉਹਨਾਂ ਦੀ ਆਪਣੀ ਇਕੋਨਮੀ ਆ ਫਰਾਂਸ ਦਾ ਬੁਰਾ ਹਾਲ ਹੈ ਰਸ਼ੀਆ ਵੀ ਕੋਈ ਖਾਸ ਨਹੀਂ ਗਾ ਹੁਣ ਚਾਈਨਾ ਅਤੇ ਅਮੈਰੀਕਾ ਰਹਿ ਗਏ ਇਹਨਾਂ ਦੇ ਆਪਣੇ ਇੰਟਰਸਟ ਹੈ ਇਹ ਯੂ ਐੱਨ ਨੂੰ ਆਪਣੇ ਇੰਟਰਸਟ ਨਾਲ ਯੂਜ਼ ਕਰਦੇ ਆ ਤੁਸੀਂ ਸਮਝ ਰਹੇ ਉਹ ਇਸ ਕਰਕੇ ਯੂ ਐੱਨ ਦੀ ਇਰਰੈਲੀਵੈਂਸ ਹੋਣੀ ਹੋਣੀ ਆ ਅਤੇ ਸਰ ਤੁਹਾਨੂੰ ਕੀ ਲੱਗਦਾ ਵੀ ਕੀ ਚੀਨ ਥਰੂ ਅਫਗਾਨਿਸਤਾਨ ਇੱਕ ਪਾਕਿਸਤਾਨ ਦੇ ਨਾਲ ਤਾਂ ਪਹਿਲਾਂ ਹੀ ਉਹਦੇ ਪੈਰ ਪਸਾਰ ਚੁੱਕਿਆ ਵੀ ਇੱਕ ਨਵਾਂ ਇੱਕ ਆਪਣਾ ਉੱਥੇ ਅੱਡਾ ਬਣਾਉਣਾ ਚਾਹੁੰਦਾ ਜਿਹਨੂੰ ਕਹੀਏ ਕਿ ਤਾਂ ਕਿ ਇੰਡੀਆ ਨੂੰ ਵੀ ਕਿਉਂਕਿ ਇੰਡੀਆ ਦੇ ਨਾਲ ਕੋਈ ਬਹੁਤ ਸੁਖਾਵੇਂ ਰਿਲੇਸ਼ਨ ਨਹੀਂ ਹੈਗੇ ਉਹਦੇ ਬਿਲਕੁਲ ਜੀ ਦੇਖੋ ਇੰਡੀਆ ਦੇ ਲਈ ਆਹ ਜਿਹੜੇ ਜੇ ਮੈਂ ਇਫੈਕਟ ਦੇਖਾਂ ਨਾ ਇਹਦੇ ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਅਸੀਂ ਇੰਡੀਅਨ ਹੈ ਅਸੀਂ ਇੰਡੀਆ ਸੋਚੀਏ ਇੰਡੀਆ ਦੀਆਂ ਜਿਹੜੀਆਂ ਮੁਸ਼ਕਲਾਂ ਤਾਂ ਬਹੁਤ ਜ਼ਿਆਦਾ ਜੀ ਚਾਈਨਾ ਨੇ ਦੇਖੋ ਸ਼੍ਰੀਲੰਕਾ ਨਾਲ ਦੋਸਤੀ ਕਰ ਲਈ ਬੰਗਲਾਦੇਸ਼ ਨਾਲ ਵੀ ਕਰਨ ਦੀ ਕੋਸ਼ਿਸ਼ ਕਰ ਰਿਹਾ ਆ ਆਲੇ ਦੁਆਲੇ ਕੋਰੀਡੋਰ ਬਣਾਈ ਜਾ ਰਿਹਾ ਸਾਡੇ ਲੇਹ ਲਦਾਖ ਤੋਂ ਆਲੇ ਦੁਆਲੇ ਫਿਰ ਪਾਕਿਸਤਾਨ ਨਾਲ ਦੋਸਤੀ ਕਰ ਲਈ ਉਸ ਤੋਂ ਬਾਅਦ ਹੁਣ ਅਫਗਾਨਿਸਤਾਨ ਵੀ ਜਾ ਰਿਹਾ ਹੈ ਸ਼੍ਰੀਲੰਕਾ ਦੇ ਵਿੱਚ ਪੋਰਟ ਬਣਾ ਰਹੇ ਆ ਆਪਣਾ ਪੋਰਟ ਇੱਕ ਤਰ੍ਹਾਂ ਮਤਲਬ ਇੰਡੀਆ ਨੂੰ ਸਰਕਲਮੈਂਟ ਹੋ ਰਹੀ ਹੈ ਘੇਰਨ ਦੀ ਗੱਲ ਕਰ ਰਹੇ ਘੇਰਨ ਦੀ ਗੱਲ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਸੋਚੀ ਸਮਝੀ ਸਾਜ਼ਿਸ਼ ਜਿਹਦੇ ਵਿੱਚ ਕਿ ਹਿੰਦੁਸਤਾਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ ਇਮੀਡੀਏਟਲੀ ਜਿਹੜਾ ਇਹ ਆ ਦੂਜੀ ਗੱਲ ਹੈ ਕਿ ਜਿਹੜੀ ਇਹ ਤਾਲਿਬਾਨ ਹੈ ਨਾ ਜੀ ਉਹਦੇ ਨਾਲ ਜਿਹੜੇ ਉਜ਼ਬੇਕਿਸਤਾਨ ਕਜ਼ਾਕਿਸਤਾਨ ਇਹ ਜਿਹੜੇ ਕੰਟਰੀਜ਼ ਹੈ ਔਰ ਚਾਈਨਾ ਦਾ ਵੀ ਜ਼ਿਨਜ਼ਿਆਂਗ ਜਿਹੜਾ ਪ੍ਰੋਵਿੰਸ ਹੈ ਉਹਦੇ 'ਚ ਬਹੁਤ ਜ਼ਿਆਦਾ ਮੁਸਲਿਮ ਪਾਪੂਲੇਸ਼ਨ ਹੈ ਉਹਨਾਂ ਨੂੰ ਇਸ ਗੱਲ ਦਾ ਖਤਰਾ ਆਇਆ ਪਰ ਸਭ ਤੋਂ ਜ਼ਿਆਦਾ ਖਤਰਾ ਸਾਨੂੰ ਹੋਣਾ ਚਾਹੀਦਾ ਕਿ ਸਾਡੀ ਜੇ ਐਂਡ ਕੇ ਜਿਹੜੀ ਹੁਣ ਤੱਕ ਬੜੀ ਕਾਫੀ ਮੈਂ ਉੱਥੇ ਰਿਹਾ ਉਦੋਂ ਬਹੁਤ ਜ਼ਿਆਦਾ ਡਿਸਟਰਬ ਸੀ ਕਾਰਗਿਲ ਦੇ ਦੌਰਾਨ ਤੇ ਤੁਸੀਂ ਉੱਥੇ ਮੈਂ ਉੱਥੇ ਸੀਗਾ ਔਰ ਹੁਣ ਬੜੀ ਥੋੜ੍ਹੀ ਜਿਹੀ ਕੁਆਇਟ ਹੈ ਕੁਆਇਟ ਇਹ ਦੁਬਾਰਾ ਐਕਟਿਵ ਕਰ ਰਹੇ ਹੁਣ ਜਿਹੜੇ ਬੰਦੇ ਪਤਾ ਕਿ ਪ੍ਰੋਬਲਮ ਇਹ ਆ ਜਿਹੜੇ ਇਹ ਅਨਪੜ੍ਹ ਲੋਕ ਹੈ ਇਹ ਕਿਸੇ ਪਾਸੇ ਤੁਰ ਪੈਂਦੇ ਆ ਇਹਨਾਂ ਨੂੰ ਜਿਵੇਂ ਤੁਸੀਂ ਕਹੋਗੇ ਉਤਰਾ ਹੀ ਤੁਰ ਪੈਂਦੇ ਸਭ ਤੋਂ ਇਹ ਜਾਂ ਹੋ ਸਕਦਾ ਕਿ ਇੱਧਰ ਹੁਣ ਉਹਨਾਂ ਨੇ ਭੇਜਣੇ ਸ਼ੁਰੂ ਕਰ ਦੇਣੇ ਸਰ ਮਤਲਬ ਇੰਡੀਆ ਲਈ ਬਹੁਤ ਵੱਡੀ ਥ੍ਰੈਟ ਹੈ ਮੇਰੇ ਖਿਆਲ ਨਾਲ ਬਹੁਤ ਵੱਡੀ ਇੱਕ ਚੁਣੌਤੀ ਆ ਜਿਹਦੇ ਵਿੱਚ ਦੇਖੋ ਅਸੀਂ ਜੇ ਅਫਗਾਨਿਸਤਾਨ ਸਾਡੇ ਕੋਲ ਆਉਂਦਾ ਤਾਂ ਅਸੀਂ ਪਾਕਿਸਤਾਨ ਦੇ ਪਿੱਛੇ ਚਲੇ ਗਏ ਸਾਂ ਜੀ ਆਪਾਂ ਪਾਕਿਸਤਾਨ ਦੇ ਪਿੱਛੇ ਚਲੇ ਗਏ ਸੀ ਜੀ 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 ਜਿੱਥੇ ਸਾਡਾ ਮਤਲਬ ਅਸੀਂ ਇੰਡੀਆ ਨੇ ਬਹੁਤ ਪੈਸੇ ਖਰਚ ਕੀਤੇ ਉੱਥੇ ਇੰਡੀਆ ਨੇ ਬਹੁਤ ਕੰਮ ਕੀਤਾ ਔਰ ਇੱਕ ਪਾਪੂਲੇਸ਼ਨ ਆ ਜਿਹੜੀ ਅਫਗਾਨਿਸਤਾਨ ਦੀ ਇੰਡੀਅਨਸ ਨੂੰ ਬਹੁਤ ਲਾਈਕ ਕਰਦੀ ਹੈ ਤੀਸਰਾ ਵਿਸ਼ਵ ਯੁੱਧ ਹੈ ਉਹਦਾ ਪੂਰਾ ਖਤਰਾ ਮੰਡਰਾਉਣ ਲੱਗ ਗਿਆ ਕਿਉਂਕਿ ਯੂਐਨ ਡਿਫੰਕਟ ਹੋ ਗਈ ਅਕੋਰਡਿੰਗ ਟੂ ਯੂ ਦੇਖੋ ਤੀਸਰਾ ਵਿਸ਼ਵ ਯੁੱਧ ਦਾ ਇਸ ਕਰਕੇ ਆ ਕਿ ਹੁਣ ਜੇ ਚਾਈਨਾ ਇੱਕ ਪਾਸੇ ਹੋ ਜਾਂਦਾ ਔਰ ਇੰਡੀਆ ਇੱਕ ਅਨਸਰਕਲਡ ਹੋ ਗਿਆ ਇੰਡੀਆ ਇੱਕ ਬਿਗ ਪਾਵਰ ਹੈ ਵੱਡੀ ਪਾਵਰ ਆ ਅਸੀਂ ਮਿਲਟਰੀ ਪਾਵਰ ਆ ਅਸੀਂ ਛੋਟੀ ਵੱਡੀ ਨਹੀਂ ਜਦੋਂ ਕਿਸੇ ਸਾਨੂੰ ਥ੍ਰੈਟ ਹੋ ਗਈ ਜਿਹੜਾ ਸੈਂਟਰਲ ਏਸ਼ੀਆ ਨੇਸ਼ਨਸ ਆ ਇਹਨਾਂ ਦੇ ਵਿੱਚ ਬਹੁਤ ਵੱਡੀ ਥ੍ਰੈਟ ਹੈ ਬਹੁਤ ਵੱਡੀ ਅਨਸਰਟਨਟੀ ਆ ਜੀ ਜੀ ਇਹਦੇ ਸਰ ਇੰਡੀਆ ਹੋਰ ਕਿਹੜੇ ਕਿਹੜੇ ਮੁਲਕ ਹੈ ਇੰਡੀਆ ਹੋ ਗਿਆ ਪਾਕਿਸਤਾਨ ਹੋ ਗਿਆ ਅਫਗਾਨਿਸਤਾ� ਹੋ ਗਿਆ ਸਾਊਦੀ ਅਰੇਬੀਆ ਇਹ ਸਾਰੇ ਕੰਟਰੀਜ਼ ਇਰਾਨ ਹੋ ਗਿਆ ਇਹ ਸਾਰੇ ਕੰਟਰੀਜ਼ ਆਪਣੇ ਸੈਂਟਰਲ ਏਸ਼ੀਆ ਕੰਟਰੀਜ਼ ਆਉਂਦੇ ਆ ਜੀ ਜੀ ਅਤੇ ਇਹਦੇ ਵਿੱਚ ਹੁਣ ਇੰਡੀਆ ਇੱਕ ਕਿਸਮ ਦਾ ਥੋੜ੍ਹਾ ਜਿਹਾ ਇਕੱਲਾ ਹੈ ਮੇਰੇ ਹਿਸਾਬ ਨਾਲ ਮਤਲਬ ਇੰਡੀਆ ਨੂੰ ਚਾਈਨਾ ਨੇ ਇੱਕ ਚਾਈਨਾ ਨੇ ਇਹਨਾਂ ਸਾਰਿਆਂ ਨਾਲ ਦੋਸਤੀ ਕਰਕੇ ਇੰਡੀਆ ਨੂੰ ਅਲੱਗ ਕਰਤਾ ਹੈ ਬਿਲਕੁਲ ਇੱਕ ਕਿਸਮ ਦਾ ਮਤਲਬ ਆਪਾਂ ਨੂੰ ਥ੍ਰੈਟ ਵਧਾਤੀ ਆ ਅੱਛਾ ਸਰ ਦੇਖੋ ਹੁਣ ਉਹਨਾਂ ਨੇ ਵੀ ਜੋ ਬਾਇਡਨ ਨੇ ਵੀ ਕਿਹਾ ਤਾ ਵੀ ਅਸੀਂ ਇਹਨਾਂ ਦੀ ਆਰਮੀ ਨੂੰ 20 ਸਾਲ ਤੱਕ ਟ੍ਰੇਨਿੰਗ ਦਿੱਤੀ ਹੈ ਤੁਹਾਨੂੰ ਲੱਗਦਾ ਵੀ ਆਰਮੀ ਨੇ ਬਿਨਾਂ ਲੜਿਆ ਸਰੈਂਡਰ ਕਰਤਾ ਤਾਲਿਬਾਨਾਂ ਦੇ ਅੱਗੇ ਨਹੀਂ ਇਹ ਉਹਨਾਂ ਦੀ ਚੰਗੀ ਗੱਲ ਹੈ ਜਾਂ ਇਹ ਮਾੜੀ ਗੱਲ ਹੈ ਨਹੀਂ ਤੁਸੀਂ ਨਾ ਜੇ ਹਿਸਟਰੀ ਦੇਖੋ ਜੀ ਤੁਸੀਂ ਮੈਂ ਅਲੈਗਜ਼ੈਂਡਰ ਦੀ ਗ੍ਰੇਟ ਪੜ੍ਹੀ ਆ ਉਦੋਂ ਤੋਂ ਲੈ ਕੇ ਇਹ ਜਿਹੜੇ ਆ ਨਾ ਕਬੀਲਿਆਂ 'ਚ ਰਹਿੰਦੇ ਕਬੀਲੇ ਦਾ ਲੁੱਕ ਆਫਟਰ ਕਰਦੇ ਆ ਅਫਗਾਨਿਸਤਾਨ ਦੇਸ਼ ਹੈ ਪਰ ਕੋਈ ਦੇਸ਼ ਹੈ ਨਹੀਂ ਗਾ ਉਹਦੇ 'ਚ ਕਬੀਲੇ ਆਪਣਾ ਕਬੀਲਾ ਉਹ ਕੀ ਕਰਦੇ ਜਿਹੜਾ ਵਿਨਿੰਗ ਫੋਰਸ ਹੁੰਦੀ ਉਹਦੇ ਨਾਲ ਆ ਜਾਂਦੇ ਆ ਹੁਣ ਹੈਰਾਤ ਦਾ ਜਿਹੜਾ ਕਬੀਲੇ ਦਾ ਆਲੇ ਦੁਆਲੇ ਦਾ ਉਹ ਪਹਿਲਾਂ ਹੀ ਜਾ ਕੇ ਮਿਲ ਗਿਆ ਉਹਨਾਂ ਨਾਲ ਤੁਸੀਂ ਪੜ੍ਹਿਆ ਹੋਣਾ ਇਸੇ ਤਰ੍ਹਾਂ ਜਦੋਂ ਜੇ ਤੁਸੀਂ 20 ਸਾਲ ਪਹਿਲਾਂ ਦੇਖੋ ਜਦੋਂ ਅਮਰੀਕਾ ਨੇ 9/11 ਤੋਂ ਬਾਅਦ ਇਹਦੇ ਅਟੈਕ ਕੀਤਾ ਸੀ ਅਮਰੀਕਾ ਨੇ ਵੀ ਇਸੇ ਤਰ੍ਹਾਂ ਹੀ ਕੀਤਾ ਸੀਗਾ ਬਹੁਤਾ ਜ਼ਿਆਦਾ ਬਲੱਡ ਸ਼ੈਡ ਜਾਂ ਗੋਲੀਆਂ ਗਾਲੀਆਂ ਨਹੀਂ ਸੀ ਚੱਲੀਆਂ ਇਹਨਾਂ ਨੇ ਉਹਨਾਂ ਨੂੰ ਪੈਸੇ ਦੇ ਤੇ ਜਾਂ ਕਿਸੇ ਨੂੰ ਪਿਆਰ ਨਾ ਕਰਿਆ ਉਹਨਾਂ ਕਿਹਾ ਅਮਰੀਕਾ ਆ ਗਿਆ ਤਾਂ ਮਤਲਬ ਕੰਟਰੋਲ ਕਰ ਲੈਣਾ ਬਾਕੀ ਸਭ ਭੱਜ ਜਾਂਦੇ ਆ ਇਹ ਕੋਈ ਨਵੀਂ ਗੱਲ ਨਹੀਂ ਉਹਨਾਂ ਦੀ ਜਿਹੜੀ ਟੈਕਟਿਕਸ ਹੈ ਜਿਹੜੀ ਉਹ ਆਪਣਾ ਕਬੀਲੇ ਨੂੰ ਪ੍ਰੋਟੈਕਟ ਕਰਨਾ ਔਰ ਕੋਈ ਇਹ ਟ੍ਰੇਨਡ ਜੇ ਆਪਾਂ ਕਹੀਏ ਨਾ ਜਿਵੇਂ ਆਰਮੀ ਵਾਲੇ ਟ੍ਰੇਨਡ ਸੋਲਜਰ ਹੁੰਦੇ ਐਸੀ ਕੋਈ ਗੱਲ ਨਹੀਂ
ਅਤੇ ਦੇਖੋ ਨਾ ਰਾਸ਼ਟਰਪਤੀ ਉਹ ਵੀ ਭੱਜ ਗਿਆ ਬਿਨਾਂ ਉਹਦੇ ਤੋਂ ਜੀ, $50 ਲੱਖ ਕਹਿੰਦੇ ਉਹਦੀ ਕਾਰ 'ਚ ਸੀਗਾ। ਮਤਲਬ ਕਿਆ ਇੱਕ ਕਿਆ ਲੱਗਦਾ ਕਿ ਵੀ ਉਸ ਅਫਗਾਨਿਸਤਾਨ ਦੀ ਸੈਨਾ ਦੇ ਵਿੱਚ ਭ੍ਰਿਸ਼ਟਾਚਾਰ ਵੀ ਇੱਕ ਰੀਜ਼ਨ ਰਿਹਾ ਵੀ ਉਹ ਨਹੀਂ ਲੜੇ? ਇਹ ਭ੍ਰਿਸ਼ਟਾਚਾਰ ਨੋਰਮਲ ਹੈ, ਮੈਂ ਦੱਸ ਰਿਹਾ ਕਿ ਇਹ ਐਕਸੈਪਟ ਕਰਦੇ ਆ। ਤੁਸੀਂ ਕਬੀਲੇ ਨੂੰ ਪੈਸੇ ਦੇ ਦਿਓ, ਉਹ ਤੁਹਾਡੇ ਨਾਲ ਹੋ ਜੂਗਾ। ਓਕੇ, ਜਿੰਨੀ ਬੋਲੀ ਲੱਗਦੀ ਹੈ। ਹਾਂਜੀ, ਬੋਲੀ ਲੱਗਦੀ ਵੀ ਤੁਸੀਂ ਤੁਹਾਡੇ ਨਾਲ ਜੋ ਤੁਹਾਡੇ ਨਾਲ। ਅੱਛਾ, ਅਤੇ ਦੇਖੋ UNO ਕਿਉਂ ਦਖਲ ਨਹੀਂ ਦੇ ਪਾ ਰਿਹਾ ਤੁਹਾਡੇ ਅਕੋਰਡਿੰਗ ਟੂ ਯੂ? ਮੇਰੇ ਖਿਆਲ ਨਾਲ ਕਿ UNO ਜਿਹੜਾ ਆ ਕਿ ਅਮਰੀਕਾ ਤੋਂ ਬਗੈਰ ਹਿਲਦਾ ਨਹੀਂ ਅਜੇ ਤੱਕ, ਇਹਦੇ ਆਪਾਂ ਸਾਰੇ ਮੰਨਦੇ ਹਾਂ। ਜੀ ਜੀ, ਅਮਰੀਕਾ ਕਿਉਂਕਿ UNO ਅਮਰੀਕਾ ਤੋਂ ਬਗੈਰ ਕੁਛ ਕਰ ਨਹੀਂ ਸਕਦਾ ਜੀ। ਅਮਰੀਕਾ ਨੇ ਖੁਦ ਵਿਦਡਰਾਅ ਕੀਤਾ ਜੀ। ਇਸ ਲੜਾਈ ਨੂੰ ਅਮਰੀਕਾ ਦੀ ਹਾਰ ਗਿਣਿਆ ਜਾ ਰਿਹਾ। ਓਕੇ, ਵੀ ਤਾਲਿਬਾਨਾਂ ਦਾ ਜਿਹੜਾ ਕਬਜ਼ਾ ਹੋ ਗਿਆ ਅਫਗਾਨਿਸਤਾਨ ਤੇ, ਅਮਰੀਕਾ ਦੀ ਹਾਰ ਹੈ। ਬਿਲਕੁਲ ਜੀ, ਵੀਅਤਨਾਮ ਤੋਂ ਬਾਅਦ ਜੀ ਇਹ ਸਭ ਤੋਂ ਨੰਬਰ ਸੈਕਿੰਡ ਹਾਈਐਸਟ ਉਹਨਾਂ ਦੀ ਹਾਰ ਹੈ ਜੀ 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 ਜੀ। ਜਿੱਥੇ ਉਹਨਾਂ ਨੇ 20 ਸਾਲ ਕੰਟਰੋਲ ਕੀਤਾ ਜੀ, ਉਸ ਤੋਂ ਬਾਅਦ ਹੁਣ ਉਹ ਛੱਡ ਕੇ ਫਿਰ ਵਾਪਸ ਆ ਗਏ। ਓਕੇ, ਇਸ ਕਰਕੇ UNO ਕੁਛ ਕਰ ਨਹੀਂ ਪਾ ਰਿਹਾ ਜੀ। ਇਸੇ ਕਰਕੇ ਮੈਂ ਤੁਹਾਨੂੰ ਆਪਾਂ ਗੱਲ ਕਰ ਰਹੇ ਸੀ ਕਿ UNO ਰੀਸਟਰਕਚਰ ਕਰਨ ਦੀ ਬਹੁਤ ਜ਼ਿਆਦਾ ਲੋੜ। ਮਤਲਬ ਫਿਰ ਉਹ ਸਵਾਲ ਉਹੀ ਹੈ ਮੇਰਾ, ਫਿਰ UNO ਦਾ ਮਤਲਬ ਕੀ ਰਹਿ ਜਾਂਦਾ? UNO ਦਾ ਕੋਈ ਮਤਲਬ ਇਸ ਵੇਲੇ ਨਹੀਂ, ਮਤਲਬ ਮੀਨਿੰਗਲੈਸ ਹੈ ਉਹ। ਮੀਨਿੰਗਲੈਸ ਹੈ ਬਸ। ਇੱਕ ਤਾਂ ਇਹ ਹੈ ਕਿ US ਬਹੁਤ ਜ਼ਿਆਦਾ ਫੰਡਸ ਦਿੰਦਾ ਉਹਨਾਂ ਨੂੰ ਜੀ। US ਬਹੁਤ ਜ਼ਿਆਦਾ ਪੈਸੇ ਖਰਚਦਾ ਆ, ਇਸ ਕਰਕੇ US ਦਾ ਬਹੁਤ ਜ਼ਿਆਦਾ ਕੰਟਰੋਲ ਹੈ ਜੀ। ਹੁਣ ਚਾਈਨਾ ਵੀ ਪੈਸੇ ਖਰਚਣ ਲੱਗ ਪਿਆ, ਚਾਈਨਾ ਦਾ ਹੋ ਜੂਗਾ। ਪਰ ਮਤਲਬ ਜਿਹੜਾ ਫੰਡ ਜ਼ਿਆਦਾ ਦੇਗਾ ਉਹ ਹੀ ਗੱਲ ਹੋਈ ਜੀ। ਓਕੇ, ਪਰ ਜੇ ਇੰਡੀਆ ਹੁਣ ਇੱਕ ਐਸੇ ਨੇਸ਼ਨ ਹੈ ਜੀ ਜੀ ਜਿਹੜਾ ਕਿ ਅਮਰਜਿੰਗ ਹੈ, ਅਮਰਜਿੰਗ ਤੋਂ ਜ਼ਿਆਦਾ ਇਹ ਆ ਕਿ ਅਸੀਂ ਤਕਰੀਬਨ 1.3 billion ਦੀ ਪਾਪੂਲੇਸ਼ਨ ਜਿਹੜੀ ਆ, 1.1-1.3 arab ਅਸੀਂ, ਸਾਡੀ ਪਾਪੂਲੇਸ਼ਨ ਆ, ਸਾਨੂੰ ਇਗਨੋਰ ਨਹੀਂ ਕਰ ਸਕਦੇ। ਓਕੇ, ਪਰ ਇਹ ਕਰ ਰਹੇ ਆ, ਇਹ ਕਰ ਰਹੇ ਆ, ਤਾਂ ਹੀ ਮੈਂ ਕਹਿੰਦਾ ਇਸ ਕਰਕੇ ਕਰ ਰਹੇ ਕਿਉਂਕਿ ਚਾਈਨਾ ਨਹੀਂ ਚਾਹੁੰਦਾ, ਚਾਈਨਾ ਨਹੀਂ ਚਾਹੁੰਦਾ, ਅਮਰੀਕਾ ਨਹੀਂ ਚਾਹੁੰਦਾ। ਦੇਖੋ, ਇਹ ਬਿਲਕੁਲ ਬਣੇਗਾ, ਇੱਕ ਡਿਫਰੈਂਟ ਤਰੀਕੇ ਨਾਲ ਬਣ ਸਕਦਾ। ਮੈਨੂੰ ਇਹ ਲੱਗਦਾ ਕਿ ਹੋ ਸਕਦਾ ਕਿ ਐਤਕੀ ਜਿਹੜਾ ਆ ਇਹ US ਦੇ ਅਗੇਂਸਟ ਨਾ ਹੋਣ, ਹੋ ਸਕਦਾ ਕਿਸੇ ਹੋਰ ਕੰਟਰੀ ਦੇ ਅਗੇਂਸਟ ਹੋਣ, ਕਿਉਂਕਿ US ਬਹੁਤ ਜ਼ਿਆਦਾ ਸ਼ਰੂਰ ਤਰੀਕੇ ਨਾਲ ਕੰਮ ਕਰਦਾ ਆ। ਅਤੇ US ਜਿਹੜਾ ਛੱਡ ਕੇ ਗਿਆ ਆ, ਐਵੇਂ ਨਹੀਂ ਗਿਆ, ਉਹਨੇ ਕੁਝ ਸੋਚਿਆ, ਉਹਨੇ ਮਤਲਬ ਪਲੈਨਿੰਗ ਉਹਨੇ ਵੀ ਕੀਤੀ ਹੋਏਗੀ, ਪੂਰੀ ਪਲੈਨਿੰਗ ਕੀਤੀ ਹੋਊਗੀ। ਹੋ ਸਕਦਾ ਕਿ ਤਾਂ ਹੀ ਇਹ ਸਾਰੇ ਕੰਟਰੀ, ਤੁਸੀਂ ਦੇਖੋ ਕਜ਼ਾਕਿਸਤਾਨ, ਉਜ਼ਬੇਕਿਸਤਾਨ, ਜ਼ਿਆਨਬਿੰਗ, ਚਾਈਨਾ ਵਾਲੇ ਘਬਰਾਏ ਪਏ ਆ, ਔਰ ਇੰਡੀਆ ਵੀ ਘਬਰਾਇਆ ਪਿਆ ਕਿ ਸਾਡੇ ਵੀ ਨਾ ਐਕਸ਼ਨ ਹੋਏ। ਇਸ ਕਰਕੇ ਉਹਨਾਂ ਦਾ ਕੁਛ ਪਤਾ ਨਹੀਂ ਗਾ ਵੀ ਪਹਿਲਾਂ ਤਾਂ ਉਹਨਾਂ ਨੇ ਸਟੈਬਲਾਈਜ਼ ਕਰਨਾ, ਹੁਣ ਉਹ ਵੀ ਇੱਕ ਦੂਜੀ ਬੋਲੀ ਬੋਲ ਰਹੇ ਆ, ਪੋਲੀਟੀਸ਼ੀਅਨ ਟਾਈਪ ਜੀ। ਪੋਲੀਟੀਸ਼ੀਅਨ ਤੁਹਾਨੂੰ ਪਤਾ ਕਿਵੇਂ ਬੋਲਦੇ ਆ, ਉਹ ਤਰ੍ਹਾਂ ਹਾਂਜੀ ਹਾਂਜੀ ਅਸੀਂ ਸਭ ਠੀਕ ਕਰਾਂਗੇ ਜੀ, ਉੱਥੇ ਸਭ ਜੀ ਇੱਥੇ ਪਾਰਲਰ ਵੀ ਚੱਲਣਗੇ, ਸਕੂਲ ਵੀ ਚੱਲਣਗੇ, ਆਫਿਸ ਵੀ ਚੱਲਣਗੇ, ਆਫਿਸ ਵਿੱਚ ਸਭ ਕੁਝ ਚੱਲੂਗਾ। ਉਹ ਮਤਲਬ ਉੱਤੋਂ ਜਿਹੜੀ ਗੌਰਮੈਂਟ ਆ ਇੱਕ ਹੋਰ ਹੋਏਗੀ, ਥੱਲੇ ਪਿੱਛੇ ਕੋਈ ਹੋਰ ਹੋਏਗਾ, ਚਲਾਉਣ ਵਾਲਾ ਉਹਨੂੰ ਕੋਈ ਹੋਰ ਹੋਏਗਾ। ਤਾਂ ਚੀਨ ਨੇ ਵੀ ਅਮਰੀਕਾ 'ਤੇ ਤੰਜ ਕਸਿਆ, ਉਹਨੇ ਇਹ ਕਿਹਾ ਵੀ ਅਫਗਾਨਿਸਤਾਨ ਦੀ ਤੁਲਨਾ ਵੀਅਤਨਾਮ ਨਾਲ ਕੀਤੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਨਹੀਂ, ਬਿਲਕੁਲ ਸਹੀ ਕੀਤੀ ਹੈ ਜੀ। ਦੇਖੋ ਇਹ ਚੀਨ ਅਮਰੀਕਾ ਦਾ ਫੇਲੀਅਰ ਹੈ ਜੀ, ਵੀਅਤਨਾਮ ਫੇਲੀਅਰ ਸੀਗਾ, ਇਹ ਵੀ ਫੇਲੀਅਰ ਹੈ। ਇੰਨੇ $7 trillion ਜੀ ਖਤਮ, ਇਹਨਾਂ ਦੇ ਅਰਬਾਂ ਰੁਪਏ ਖਰਚ ਕਰ, ਅਰਬਾਂ ਰੁਪਏ ਜੀ। ਰਸ਼ੀਆ ਅਫਗਾਨਿਸਤਾਨ ਦੇ ਵਿੱਚ ਲੜਦਾ ਲੜਦਾ ਖੁਦ ਅਮਰੀਕਾ ਬੜਾ ਸਮਾਰਟ ਹੈ, ਇਹਨਾਂ ਨੇ ਕਿਹਾ ਵੀ ਅਸੀਂ ਨਾ ਤਬਾਹ ਹੋ ਜਾਈਏ ਕਿਤੇ, ਇਹਨਾਂ ਤਾਂ ਹੀ ਪੁੱਲ ਬੈਕ ਕੀਤਾ, ਇਹਨਾਂ ਨੂੰ ਛੱਡਤਾ। ਹੋ ਸਕਦਾ ਉਹ ਚਾਈਨਾ ਵੱਲ ਤੁਰ ਪੈਣ, ਹੋ ਸਕਦਾ ਕਜ਼ਾਕਿਸਤਾਨ ਵੱਲ ਤੁਰ ਪੈਣ, ਉਜ਼ਬੇਕਿਸਤਾਨ, ਇੰਡੀਆ, ਉਹ ਆਪਸ ਵਿੱਚ ਹੀ। ਮੇਰੀ ਜਿੱਥੋਂ ਤੱਕ ਅਸੈਸਮੈਂਟ ਹੈ ਕਿ ਅਮਰੀਕਾ ਚਾਹੂਗਾ ਕਿ ਇਹ ਜਿਹੜੀ ਏਸ਼ੀਅਨ ਸੈਂਟਰਲ ਏਸ਼ੀਅਨ ਆਪਸ ਵਿੱਚ ਹੀ ਲੱਗੇ ਰਹਿਣ, ਤਾਲਿਬਾਨ ਨੂੰ ਉੱਥੇ ਕੰਟਰੋਲ ਕਰਦੇ ਰਹੇ। ਸਰ ਇੱਕ ਬੜਾ ਵੱਡਾ ਸਵਾਲ ਹੈ ਜੀ, ਤਾਲਿਬਾਨ ਨੂੰ ਫੰਡਿੰਗ ਕਿੱਥੋਂ ਆਉਂਦੀ ਹੈ? ਦੇਖੋ ਮੇਜਰ ਸੋਰਸ 'ਤੇ ਇੱਕ ਤਾਂ ਉਹਨਾਂ ਦਾ ਕਿਹਾ ਜਾ ਰਿਹਾ ਹੈ ਕਿ ਇਹ ਅਫੀਮ ਦੀ, ਨਸ਼ੇ ਦੀ ਖੇਤੀ ਕਰਦੇ ਹੈ, ਹਥਿਆਰ ਕੌਣ ਮੁਹੱਈਆ ਕਰਾਉਂਦਾ ਉਹਨਾਂ ਨੂੰ? ਦੇਖੋ ਹੁਣ ਜਦੋਂ ਪਿਛਲੇ 20 ਸਾਲਾਂ ਦੇ ਵਿੱਚ ਜਦੋਂ ਪਹਿਲਾਂ ਤਾਂ ਅਮਰੀਕਾ ਨੇ ਹਥਿਆਰ ਦਿੱਤੇ, ਤੁਹਾਨੂੰ ਵੀ ਪਤਾ ਹੈ, ਹਾਂਜੀ ਹਾਂਜੀ, ਜਦੋਂ ਰਸ਼ੀਆ ਦੇ ਅਗੇਂਸਟ ਇਹੀ ਤਾਲਿਬਾਨ ਲੜਦੇ ਸੀਗੇ, ਇਹਨਾਂ ਨੂੰ ਸਾਰਾ ਕੁਛ ਸਟਿੰਗਰ ਮਿਸਾਈਲਸ ਜਿਹੜੀਆਂ ਕਿ ਸਾਡੀ ਆਰਮੀ 'ਚ ਨਹੀਂ ਸੀਗੀਆਂ, ਮੈਂ ਦੱਸ ਰਿਹਾ ਜੀ ਜੀ ਜੀ, ਅਮਰੀਕਾ ਨੇ ਇਹਨਾਂ ਨੂੰ ਦਿੱਤੀਆਂ, ਅਮਰੀਕਾ ਪੂਰੀ ਫੰਡਿੰਗ ਕਰਦਾ ਰਿਹਾ, ਪੂਰੀ ਫੰਡਿੰਗ ਕਰਦਾ ਰਿਹਾ, ਫਿਰ ਛੱਡ ਗਿਆ ਜੀ। ਉਸ ਤੋਂ ਬਾਅਦ ਜਿਹੜੇ ਮਤਲਬ ਉਹਨਾਂ ਨੇ ਇੱਧਰ ਧੱਕ ਤੇ ਵਾਪਸ ਆਏ ਪਾਕਿਸਤਾਨ ਬਾਰਡਰ ਦੇ ਉੱਤੇ ਜੀ ਜੀ, ਉਹ ਸਾਰੇ ਪਾਕਿਸਤਾਨ ਨੇ ਲੈ ਲਏ, ਔਰ ਪਾਕਿਸਤਾਨ ਤੇ ਚਾਈਨਾ ਫੰਡਿੰਗ ਕਰਦੇ ਆ। ਓਕੇ, ਇਹ ਸਾਰਾ ਪੈਸਾ ਜੋ ਵੀ ਆ ਹਥਿਆਰ ਪਾਕਿਸਤਾਨ ਚਾਈਨਾ ਤੋਂ ਇਸ ਵੇਲੇ ਆ ਰਹੇ ਆ, ਇਹਨਾਂ ਕੋਲ ਪੂਰੀ ਸਪੋਰਟ ਹੈ 100% ਪਾਕਿਸਤਾਨ।
ਤੇ ਸਰ ਉਹ ਤਾਂ ਪਾਕਿਸਤਾਨ ਜਿਵੇਂ ਜਿਵੇਂ ਇਮਰਾਨ ਖਾਨ ਸਾਹਿਬ ਬੋਲ ਰਹੇ ਪ੍ਰਧਾਨ ਮੰਤਰੀ ਪਾਕਿਸਤਾਨ ਦੇ ਉਹ ਤਾਂ ਦਿਸ ਹੀ ਰਿਹਾ ਵੀ ਉਹ ਇਹਨਾਂ ਨੂੰ ਉਹ ਵੀ ਦੇ ਰਹੇ ਹੈ ਮਾਨਤਾ ਦੇਣ ਨੂੰ ਵੀ ਬੜੇ ਉਤਾਵਲੇ ਹੈ ਉਹਨਾਂ ਦਾ ਬਸ ਚੱਲੇ ਤੇ ਸਵੇਰੇ ਇਹਨਾਂ ਦੀ ਸਰਕਾਰ ਨੂੰ ਮਾਨਤਾ ਦੇ ਦੇਣ ਉਹ ਪਰ ਸ਼ਾਇਦ ਉਹਨਾਂ ਦਾ ਬਸ ਚੱਲ ਨਹੀਂ ਰਿਹਾ ਸਰ ਇੰਡੀਆ ਲਈ ਕੀ ਵੱਡੀ ਥ੍ਰੈਟ ਹੈ ਤਾਲਿਬਾਨ ਦੇਖੋ ਇੰਡੀਆ ਲਈ ਇੱਕ ਤਾਂ ਸਭ ਤੋਂ ਵੱਡੀ ਥ੍ਰੈਟ ਹੈ ਕਿ ਸਾਡਾ ਜੇ ਐਂਡ ਕੇ ਜਿਹੜਾ ਹੈ ਜੰਮੂ ਕਸ਼ਮੀਰ ਹੈ ਉਹ ਐਕਟਿਵ ਹੋ ਸਕਦਾ ਦੁਬਾਰਾ ਬਹੁਤ ਜ਼ਿਆਦਾ ਜੀ ਨੰਬਰ 1 ਨੰਬਰ 2 ਆ ਕਿ ਜਿਹੜੀ ਸਾਨੂੰ ਥੋੜ੍ਹਾ ਜਿਹਾ ਸਿਖਾਵਾਂ ਪਲ ਸੀਗਾ ਪਾਕਿਸਤਾਨ ਦੇ ਪਿੱਛੇ ਜਾਣ ਦਾ ਮਤਲਬ ਇੱਕ ਕੰਟਰੀ ਦੇ ਰੀਅਰ 'ਚ ਜਾ ਕੇ ਉੱਧਰੋਂ ਓਪਰੇਟ ਕਰਨ ਦਾ ਉਹ ਸਾਡਾ ਖਤਮ ਹੋ ਗਿਆ ਓਕੇ ਅਸੀਂ ਬੜੇ ਪੈਸੇ ਉੱਤੇ ਇਨਵੈਸਟ ਕੀਤੇ ਆ ਤੁਹਾਨੂੰ ਵੀ ਪਤਾ ਸਾਡੇ ਬਾਰਡਰ ਅਰਬਾਂ ਬਾਰਡਰ ਅਸੀਂ ਰੋਡਸ ਬਹੁਤ ਬਣਾਈਆਂ ਸਕੂਲ ਬਣਾਏ ਡਿਵੈਲਪਮੈਂਟ ਦੇ ਵਿੱਚ ਆਪਾਂ ਸਹੀ ਤਰੀਕੇ ਨਾਲ ਪੈਸੇ ਕੀਤੇ ਆ ਪਰ ਉਹ ਸਾਰੇ ਪੈਸੇ ਹੁਣ ਸਾਡੇ ਉਹ ਕਿਸਮ ਦੇ ਉਹਦਾ ਮਿੱਟੀ ਆਲਮੋਸਟ ਹੋ ਗਏ ਹਾਂਜੀ ਤੇ ਸਰ ਤੁਹਾਨੂੰ ਕੀ ਲੱਗਦਾ ਕਿ ਤਾਲਿਬਾਨ ਦੇ ਕਬਜ਼ੇ ਤੋਂ ਕਦੀ ਕਦੀ ਇਹ ਅਫਗਾਨਿਸਤਾਨ ਮੁਕਤ ਹੋ ਪਾਏਗਾ ਕਿ ਨਹੀਂ ਮੈਂ ਤੁਹਾਨੂੰ ਇਹ ਕਹਿ ਰਿਹਾ ਸੀ ਨਾ ਹਿਸਟਰੀ ਜੇ ਤੁਸੀਂ ਨਾ ਇੱਕ ਬਹੁਤ ਬੜੀਆਂ ਵਧੀਆ ਕਿਤਾਬਾਂ ਅਲੈਗਜ਼ੈਂਡਰ ਦੀ ਗ੍ਰੇਟ ਤੇ ਲਿਖੀਆਂ ਹੋਈਆਂ ਉਹਦੇ ਤੋਂ ਤੁਸੀਂ ਸ਼ੁਰੂ ਕਰੋ ਨਾ ਜੀ ਇਹ ਅਫਗਾਨਿਸਤਾਨ ਇਸ ਤਰ੍ਹਾਂ ਹੀ ਰਿਹਾ ਆ ਡਿਸਟਰਬਡ ਇਸੇ ਤਰ੍ਹਾਂ ਹੀ ਡਿਸਟਰਬਡ ਆਪ ਵੀ ਡਿਸਟਰਬਡ ਰਿਹਾ ਤੇ ਬਾਕੀਆਂ ਨੂੰ ਡਿਸਟਰਬ ਕੀਤਾ ਅਲੈਗਜ਼ੈਂਡਰ ਦੀ ਗ੍ਰੇਟ ਜਦੋਂ ਇੱਕ ਵਾਰੀ ਉਹ ਲੜਾਈ ਲੜਦੇ ਇੰਨੀ ਬੁਰੀ ਤਰ੍ਹਾਂ ਨਾਲ ਉਹਨੂੰ ਜ਼ਖਮੀ ਕਰਤਾ ਸੀਗਾ ਕਿ ਉਹਨੂੰ ਇੱਕ ਮਹੀਨਾ ਲੱਗਾ ਰਿਕਵਰ ਹੋਣ ਔਰ ਉੱਥੋਂ ਦੀ ਇੱਕ ਕਿਸੇ ਟ੍ਰਾਈਬ ਦੀ ਇੱਕ ਲੇਡੀ ਨਾਲ ਉਹਨੇ ਵਿਆਹ ਵੀ ਕੀਤਾ ਜੀ ਮਹਾਰਾਜਾ ਰਣਜੀਤ ਸਿੰਘ ਇੱਕ ਹੀ ਐਸਾ ਸ਼ਾਸਕ ਹੈ ਜਿਹਨੇ ਇਹਨਾਂ ਨੂੰ ਕੰਟਰੋਲ ਕੀਤਾ ਜਿਹਦੇ ਤੋਂ ਡਰਦੇ ਸੀਗੇ ਆਪਣੇ ਇੰਡੀਆ ਦੇ ਵਿੱਚ ਦੇਖੇ ਜਾਵੇ ਹਿੰਦੁਸਤਾਨ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਹਰੀ ਸਿੰਘ ਨਲੂਆ ਜੀ ਜੀ ਇਹਨਾਂ ਨੇ ਬਹੁਤ ਜ਼ਿਆਦਾ ਕੰਟਰੋਲ ਕੀਤਾ ਮਤਲਬ ਹਰੀ ਸਿੰਘ ਨਲੂਆ ਤੋਂ ਵੇਖ ਕੇ ਤਾਂ ਲੋਕ ਉੱਥੇ ਬਹੁਤ ਜ਼ਿਆਦਾ ਡਰ ਤਾਲਿਬਾਨੀ ਓਨਲੀ ਓਨਲੀ ਪੀਪਲ ਹੂ ਹੈਵ ਕੰਟਰੋਲ ਅਦਰਵਾਈਜ਼ ਇਹ ਇਸ ਤਰ੍ਹਾਂ ਹੀ ਰਹਿੰਦੇ ਆ ਮਤਲਬ ਹੁਣ ਇੰਡੀਆ ਗਵਰਨਮੈਂਟ ਨੂੰ ਸਰ ਤੁਸੀਂ ਦੇਖੋ ਲੰਮਾ ਸਮਾਂ ਆਰਮੀ 'ਚ ਨੌਕਰੀ ਕੀਤੀ ਹੈ ਕਰਨਲ ਤੁਸੀਂ ਕਾਰਗਿਲ ਦੀ ਲੜਾਈ 'ਚ ਵੀ ਤੁਸੀਂ ਹਿੱਸਾ ਲਿਆ ਅਤੇ ਸਰ ਕਿਆ ਤੁਸੀਂ ਕੀ ਕਿਆ ਸਮਝਦੇ ਹੋ ਕਿ ਇੰਡੀਆ ਗਵਰਨਮੈਂਟ ਨੂੰ ਕਿਆ ਕਰਨਾ ਚਾਹੀਦਾ ਇਹ ਸਾਰੇ ਜੋ ਵੀ ਸਿਨੈਰੀਓ ਬਣਿਆ ਹੋਇਆ ਨਹੀਂ ਦੇਖੋ ਇਹਦੇ ਵਿੱਚ ਨਾ ਪਹਿਲੀ ਗੱਲ ਤਾਂ ਕਿ ਵੈਸੇ ਆਪਣੇ ਜੇ ਐਂਡ ਕੇ ਜਿਹੜਾ ਉਹਦੇ 'ਚ ਅਸੀਂ ਬਹੁਤ ਜ਼ਿਆਦਾ ਸਟਰੋਂਗ ਹੋ ਗਏ ਹਾਂ ਜੀ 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 ਜਿਵੇਂ ਅਸੀਂ ਉੱਥੇ 1980 ਸੀਗੇ 90 ਸੀ ਉਦੋਂ ਤੋਂ ਲੈ ਕੇ ਮੈਂ ਦੇਖਿਆ ਮੈਂ ਫਿਰ 2000 'ਚ ਉੱਥੇ ਸੀਗਾ 2-3 ਵਾਰੀ ਕਿ ਹੁਣ ਸਾਡੀ ਜਿਹੜੀ ਸਰਵਲੈਂਸ ਹੈ ਇਲੈਕਟ੍ਰੋਨਿਕ ਸਰਵਲੈਂਸ ਫਿਜ਼ੀਕਲ ਸਰਵਲੈਂਸ ਬਹੁਤ ਵੱਧ ਗਈ ਆ ਉਹਨਾਂ ਲਈ ਬਹੁਤ ਮੁਸ਼ਕਲ ਹੈ ਮਤਲਬ ਸਰ ਇਹ ਵੀ ਉਹਦੇ 'ਚ ਇੱਕ ਇਸ ਕਰਕੇ ਤੁਸੀਂ ਜੇ ਐਂਡ ਕੇ ਪੰਜਾਬ ਨਾਲੋਂ ਜੇ ਐਂਡ ਕੇ ਨੂੰ ਜ਼ਿਆਦਾ ਥ੍ਰੈਟ ਮੰਨਦੇ ਹੋ ਕਿਉਂ ਇਹਨਾਂ 'ਚ ਸਿਮਿਲੈਰਿਟੀ ਬਹੁਤ ਆ ਬਿਲਕੁਲ ਮੇਰੀ ਪਛਾਣ ਨਹੀਂ ਕੀਤੀ ਜਾ ਸਕਦੀ ਵੀ ਇਹ ਕਸ਼ਮੀਰੀ ਹੈ ਜਾਂ ਅਫਗਾਨੀ ਹੈ ਨਹੀਂ ਦੇਖੋ ਪਤਾ ਕਿ ਕਿਸੇ ਵੀ ਟੈਰੋਰਿਜ਼ਮ ਨੂੰ ਸਰਵਾਈਵ ਕਰਨ ਲਈ ਉਹਨਾਂ ਨੂੰ ਇੱਕ ਬੇਸ ਚਾਹੀਦਾ ਉਹਨਾਂ ਨੂੰ ਲੋਕਲ ਪਾਪੂਲੇਸ਼ਨ ਦੀ ਸਪੋਰਟ ਚਾਹੀਦੀ ਆ ਪੰਜਾਬ ਦੇ ਵਿੱਚ ਆਪਣੀ ਜਿਹੜੀ ਟੈਰੋਰਿਜ਼ਮ ਆਇਆ ਉਹ ਕਿਉਂ ਖਤਮ ਹੋਇਆ ਕਿਉਂਕਿ ਲੋਕਾਂ ਦੀ ਸਪੋਰਟ ਨਹੀਂ ਰਹੀ ਲੋਕਾਂ ਨੇ ਨਕਾਰਤਾ ਬਸ ਜਦੋਂ ਲੋਕ ਨਕਾਰ ਦੇਣਗੇ ਉੱਥੇ ਟੈਰੋਰਿਜ਼ਮ ਖਤਮ ਹੋ ਜਾਏਗਾ ਜੇ ਐਂਡ ਕੇ ਦੇ ਵਿੱਚ ਹੈਗੀ ਆ ਉੱਥੇ ਆ ਕੇ ਰਹਿੰਦੇ ਆ ਉਹਨਾਂ ਨੂੰ ਉਹ ਆਪਣੇ ਘਰਾਂ 'ਚ ਰੱਖਦੇ ਆ ਸਪੋਰਟ ਦਿੰਦੇ ਆ ਇਸ ਕਰਕੇ ਚਾਂਸਿਸ ਕਿ ਟੈਰੋਰਿਸਟ ਐਕਟੀਵਿਟੀਜ਼ ਜੇ ਐਂਡ ਕੇ 'ਚ ਵਧਣਗੀਆਂ ਉਹ ਬਹੁਤ ਹਾਈ ਆ ਪੰਜਾਬ ਦੇ ਵਿੱਚ ਜਾਂ ਰਾਜਸਥਾਨ ਬਾਰਡਰ ਬਹੁਤ ਘੱਟ ਹੈ ਮੇਰੇ ਖਿਆਲ ਸਰ ਜਿਵੇਂ ਤੁਸੀਂ ਕਿਹਾ ਵੀ ਥਰਡ ਵਿਸ਼ਵ ਯੁੱਧ ਦੀ ਥ੍ਰੈਟ ਹੈਗੀ ਹੈ ਪੂਰੇ ਵਰਲਡ ਨੂੰ ਅਤੇ ਇਹਦੀ ਰੀਸਟਰਕਚਰ ਕਰਨ ਵਾਸਤੇ ਵੀ ਦੇਖੋ ਇਹ ਪਾਵਰ ਤਾਂ ਪੰਜਾਂ ਮੁਲਕਾਂ ਨੇ ਆਪਣੇ ਹੱਥ 'ਚ ਰੱਖੀ ਹੈ ਦੇਖੋ ਜੇ ਪੰਜਾਂ ਦੀ ਸਹਿਮਤੀ ਨਹੀਂ ਹੁੰਦੀ ਤਾਂ ਵੀ ਕੁਛ ਨਹੀਂ ਹੋ ਸਕਦਾ ਇੱਕ ਬੰਦਾ ਆਪਣੀ ਵੀਟੋ ਪਾਵਰ ਇਸਤੇਮਾਲ ਕਰ ਲਏ ਉਹ ਚਾਰੇ ਨਲੀਫਾਈ ਹੋ ਜਾਂਦੇ ਹੈ ਅਤੇ ਤੁਹਾਨੂੰ ਕੀ ਲੱਗਦਾ ਵੀ ਇਹਦੀ ਰੀਸਟਰਕਚਰਿੰਗ ਵਾਸਤੇ ਕਿਆ ਹੋਣਾ ਚਾਹੀਦਾ ਤਾਂ ਕਿ ਰੀਸਟਰਕਚਰਿੰਗ ਪ੍ਰੋਬਲਮ ਇਹ ਆ ਕਿ ਕੋਈ ਵੀ ਨਾ ਬੰਦਾ ਨਾ ਜੇ ਤੁਸੀਂ ਇੱਥੇ ਕਿਸੇ ਨੂੰ ਪ੍ਰਾਈਮ ਮਿਨਿਸਟਰ ਬਣਾ ਦਿਉ ਉਹ ਆਪਣੀ ਕੁਰਸੀ ਨਹੀਂ ਸ਼ੇਅਰ ਕਰਨਾ ਚਾਹੁੰਦਾ ਪ੍ਰੋਬਲਮ ਹੈ ਜਦਕਿ ਬਹੁਤ ਜ਼ਿਆਦਾ ਲੋੜ ਹੈ ਕਿ 5 ਮੈਂਬਰ ਦੀ ਜਗ੍ਹਾ 'ਤੇ 7-8-9-10 ਮੈਂਬਰ ਹੋਏ ਜਾਣ ਜਿਹਦੇ 'ਚ ਇੰਡੀਆ ਬਹੁਤ ਇੰਪੋਰਟੈਂਟ ਹੈ ਜੀ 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 ਮੈਂ ਕਹਿੰਦਾ ਬਿਕੋਜ਼ ਇੰਡੀਆ ਦੀ ਪਾਪੂਲੇਸ਼ਨ ਹੈ ਇਸ ਵੇਲੇ ਇਕੋਨੋਮਿਕਲ ਪਾਵਰ ਵੀ ਆ ਔਰ ਥਰਡ ਲਾਰਜੈਸਟ ਆਰਮੀ ਹੈ ਜੀ ਜੀ ਮਤਲਬ ਆਪਣੀ ਅਮਰੀਕਾ ਚਾਈਨਾ ਤੋਂ ਬਾਅਦ ਆਪਣੀ ਹੈ ਤੋ ਆਪਾਂ ਬਹੁਤ ਮਤਲਬ ਉਹ ਇਹ ਪਰ ਇਹ ਇਨਕਲੂਡ ਨਹੀਂ ਕਰ ਰਹੇ ਇਹ ਚਾਹੁੰਦੇ ਨਹੀਂ ਕਿ ਅਸੀਂ ਕਿਸੇ ਨੂੰ ਜਗ੍ਹਾ ਦੇ ਦਈਏ ਰੀਸਟਰਕਚਰ ਦੀ ਬਹੁਤ ਜ਼ਿਆਦਾ ਲੋੜ ਹੈ ਔਰ ਮੇਰੇ ਖਿਆਲ ਨਾਲ ਘੱਟੋ ਘੱਟ 10 ਮੈਂਬਰ ਹੋਣੇ ਚਾਹੀਦੇ ਆ ਜਿਹਦੇ ਵਿੱਚ ਫੇਅਰਲੀ ਤੁਸੀਂ ਕੋਈ ਇੱਕ ਡਿਸੀਜਨ ਲੈ ਸਕਦੇ ਜੀ ਔਰ ਮੇਰੇ ਖਿਆਲ ਨਾਲ ਇਹ ਆ ਕਿ ਜਿਸ ਤਰ੍ਹਾਂ ਆਪਣਾ ਸੈਂਟਰਲ ਏਸ਼ੀਆ ਅਫਗਾਨਿਸਤਾਨ ਪਾਕਿਸਤਾਨ ਇੰਡੀਆ ਜੀ ਇਹ ਜਿਹੜੇ ਕੰਟਰੀ ਜਿਹੜੇ ਡਿਸਟਰਬਡ ਹੋ ਰਹੇ ਆ ਜਿਸ ਹਿਸਾਬ ਨਾਲ ਚੱਲ ਰਿਹਾ ਸਿਚੁਏਸ਼ਨ ਇਹ ਹੋ ਸਕਦਾ ਕਿ ਜਿਹੜੀ ਨੈਕਸਟ ਵਾਰ ਦੇ ਚਾਂਸਿਸ
ਸਰ ਇਹ ਮਾਨਵਤਾ ਲਈ ਖਤਰਾ ਪੈਦਾ ਹੋ ਗਿਆ ਬਿਲਕੁਲ ਜੀ ਬਿਲਕੁਲ ਬਿਲਕੁਲ ਤੁਸੀਂ ਸਰ ਕੁਛ ਇਹਦੇ ਬਾਰੇ ਕੁਛ ਹੋਰ ਦੱਸਣਾ ਚਾਹੋ ਮੈਂ ਇਹ ਕਹਿ ਰਿਹਾ ਕਿ ਮਾਨਵਤਾ ਲਈ ਇਸ ਤਰ੍ਹਾਂ ਕਿ ਇੱਕ ਪਾਸੇ ਇਸਲਾਮਿਸਟ ਫੰਡਾਮੈਂਟਲ ਜੀ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕੱਟੜਪੰਥੀ ਲੋਕ ਹੈ ਜੀ ਜੀ ਅਤੇ ਉਹਦੇ ਪਾਸੇ ਚਾਈਨਾ ਸਪੋਰਟ ਉਹਨਾਂ ਨੂੰ ਕਰ ਰਿਹਾ ਚਾਈਨਾ ਹਿੰਦੁਸਤਾਨ ਨੂੰ ਦਬਾਉਣਾ ਚਾਹੁੰਦਾ ਕਿਉਂਕਿ ਉਹ ਨਹੀਂ ਚਾਹੁੰਦਾ ਕਿ ਮੇਰੇ ਬਰਾਬਰ ਕੋਈ ਆਵੇ ਜੀ ਅਤੇ ਬਾਹਰ ਵਾਲੇ ਜਿਹੜੇ ਅਮੈਰੀਕਾ ਜਾਂ ਇਹ ਕੰਟਰੀਜ਼ ਨੇ ਤਾਂ ਉਹ ਜਿਵੇਂ ਕਿਤੇ ਬਾਹਰ ਦਾ ਗੁਆਂਢੀ ਤਾਂ ਹੱਥ ਹੀ ਧੋਂਦਾ ਹੁੰਦਾ ਆ ਅਤੇ ਤਮਾਸ਼ਾ ਦੇਖ ਰਿਹਾ ਤਮਾਸ਼ਾ ਦੇਖਣ ਵਾਲੀ ਗੱਲ ਮਿਡਲ ਈਸਟ ਨੂੰ ਡਿਸਟਰਬ ਕਰਕੇ ਉਹ ਤਮਾਸ਼ਾ ਦੇਖ ਰਿਹਾ ਬਿਲਕੁਲ ਜੀ ਅਤੇ ਤੁਸੀਂ ਸਰ ਕੁਛ ਹੋਰ ਦੱਸਣਾ ਚਾਹੋ ਨਹੀਂ ਮੈਂ ਤਾਂ ਇਹੀ ਕਹੂੰਗਾ ਕਿ ਇੰਡੀਅਨ ਗੌਰਮੈਂਟ ਜਿਹੜੀ ਆ ਡਿਪਲੋਮੈਸੀ ਆਪਣੀ ਬਿਲਕੁਲ ਐਕਟਿਵ ਰੱਖੇ ਔਰ ਸਾਨੂੰ ਜੇ ਐਂਡ ਕੇ ਦੇ ਵਿੱਚ ਅਸੀਂ ਆਲਰੇਡੀ ਦੇਖੋ ਜੇ ਐਂਡ ਕੇ ਦੇ ਵਿੱਚ ਅਸੀਂ ਆਰਮੀ ਵਾਈਜ਼ ਅਸੀਂ ਬਹੁਤ ਸਟਰੋਂਗ ਹੈ ਪਰ ਉਹਨਾਂ ਦੇ ਲੋਕਾਂ ਨੂੰ ਨਾਲ ਲੈ ਕੇ ਜਾਣ ਦੀ ਬਹੁਤ ਜ਼ਰੂਰਤ ਹੈ ਥੋੜ੍ਹਾ ਇੱਥੇ ਕਰਨਲ ਸਰਵਿੰਦਰ ਸਿੰਘ ਇਨਕਾ ਇਹ ਕਹਿਣਾ ਹੈ ਕਿ ਤੀਸਰੇ ਵਿਸ਼ਵ ਯੁੱਧ ਕਾ ਖਤਰਾ ਮੰਡਾਉਣ ਲੱਗਾ ਹੈ ਕੁਛ ਚੀਜ਼ੇ ਆਪਕੇ ਸਾਹਮਣੇ ਰੱਖੇ ਆਪਕੋ ਇਹ ਬਤਾ ਦੇ ਕਿ 1945 ਮੇਂ ਜਬ ਦੂਸਰਾ ਵਿਸ਼ਵ ਯੁੱਧ ਹੁਆ ਥਾ ਤਬ ਕਈ ਦੇਸ਼ ਬਰਬਾਦ ਹੋ ਗਏ ਥੇ ਇਸ ਲਈ UNO ਕੀ ਜੋ ਇਸਕੋ ਇਸਕੀ ਸੰਰਚਨਾ ਕੀ ਗਈ ਥੀ ਕਿ ਕਭੀ ਇਸ ਤਰ੍ਹਾਂ ਕਾ ਸੰਕਟ ਆਤਾ ਹੈ ਕਹੀਂ ਵੀ ਵਿਸ਼ਵ ਮੇਂ ਤੋ UNO ਇੰਟਰਵੀਨ ਕਰੇਗਾ ਲੇਕਿਨ ਇਸ ਸਮੇਂ UNO ਚੁੱਪ ਬੈਠਾ ਹੁਆ ਹੈ ਜਿਸ ਕੀ ਵੀ ਕਾਰਯ ਪ੍ਰਣਾਲੀ ਪਰ ਸਵਾਲੀਆ ਨਿਸ਼ਾਨ ਉੱਠਣ ਲੱਗੇ ਹੈ ਕਿ ਆਖਿਰਕਾਰ ਅਭੀ ਤੱਕ ਉਸਨੇ ਇਸ ਮੇਂ ਹਸਤਾਕਸ਼ੇਪ ਕਿਉਂ ਨਹੀਂ ਕੀਆ ਔਰ ਜਿਸ ਤਰ੍ਹਾਂ ਸੇ ਦੇਖੀਏ ਆਪਕੋ ਕਰਨਲ ਸਾਹਿਬ ਨੇ ਬਤਾਇਆ ਕਿ ਇੰਡੀਆ ਕੋ ਔਰ ਇਹ ਪੂਰਾ ਇਹ ਜੋ ਮਿਡਲ ਈਸਟ ਕੋ ਡਿਸਟਰਬ ਕਰਨਾ ਚਾਹਤੇ ਹੈ ਕੁਛ ਯੂ ਇਸ UNO ਕੇ ਜੋ ਮੁਲਕ ਹੈ ਵੋ ਵੀ ਬਹੁਤ ਖਤਰਨਾਕ ਹੈ ਦੇਖੀਏ ਅਬ ਇਸਕੀ ਕੁਛ ਚੀਜ਼ਾਂ ਅੰਤਰਰਾਸ਼ਟਰੀ ਸੁਰੱਖਿਆ ਔਰ ਸ਼ਾਂਤੀ ਜੈਸੇ ਮੁੱਦੋਂ ਸੇ ਨਿਪਟਨੇ ਕੀ ਜ਼ਿੰਮੇਦਾਰੀ ਸੰਯੁਕਤ ਰਾਸ਼ਟਰ ਕੀ ਹੋਤੀ ਹੈ ਜੋ ਸੰਯੁਕਤ ਰਾਸ਼ਟਰ ਕਾ ਸਭਸੇ ਮਹੱਤਵਪੂਰਨ ਅੰਗੋਂ ਮੇਂ ਸੇ ਹੈ ਇਨਕਾ ਇਹ ਵੀ ਕਹਿਣਾ ਜਬ ਦੂਸਰਾ ਵਿਸ਼ਵ ਯੁੱਧ ਹੁਆ ਥਾ ਪਹਿਲੀ ਵਾਰ ਸਰ ਇੱਕ ਗੱਲ ਮੈਂ ਕੁਛ ਨਹੀਂ ਭੁੱਲ ਗਿਆ ਜਿਹੜਾ ਪਹਿਲਾ ਵਿਸ਼ਵ ਯੁੱਧ ਜਦੋਂ ਆਇਆ ਸੀ ਜਦੋਂ ਉਦੋਂ ਇੱਕ ਪੂਰਾ ਸਟਰਕਚਰ ਉਦੋਂ ਵੀ ਬਣਿਆ ਸੀ ਉਦੋਂ ਲੀਗ ਆਫ ਨੇਸ਼ਨਸ ਬਣੀ ਸੀ ਲੀਗ ਆਫ ਨੇਸ਼ਨ ਸਰ ਉਹ ਵਰਲਡ ਵਾਰ ਤੋਂ ਬਾਅਦ ਉਹ ਲੀਗ ਆਫ ਨੇਸ਼ਨ ਦਾ ਸਰ ਕਿਉਂ ਜਿਹੜੀ ਹੈ ਖਤਮ ਹੋ ਗਈ ਮੈਂ ਦੱਸਦਾ ਕਿ ਲੀਗ ਆਫ ਨੇਸ਼ਨ ਜਿਹੜੀ ਸੀ ਫਸਟ ਵਰਲਡ ਵਾਰ ਤੋਂ ਬਣੀ ਸੀਗੀ ਉਹਦਾ ਮੇਨ ਮਕਸਦ ਵੀ ਸੀ ਕਿ ਸੈਕਿੰਡ ਵਰਲਡ ਵਾਰ ਨਾ ਹੋਵੇ ਜੀ ਜਦੋਂ ਉਹ ਲੀਗ ਆਫ ਨੇਸ਼ਨਸ ਸੈਕਿੰਡ ਵਰਲਡ ਵਾਰ ਨੂੰ ਨਹੀਂ ਰੋਕ ਪਾਈ ਉਹਨੂੰ ਫਿਰ ਡਿਫੰਕ ਕਰ ਦਿੱਤਾ ਗਿਆ ਤਾਂ ਫਿਰ UNO ਨੂੰ ਬਣਾਇਆ ਗਿਆ 1945 ਤੇ ਸਰ ਹੁਣ ਹਾਲਾਤ ਫਿਰ 1945 ਵਾਲੇ ਹਾਲਾਤ ਹਾਂ ਜੀ ਹਾਂ ਜੀ ਉਦੋਂ ਤੇ ਆਬਾਦੀ ਵੀ ਥੋੜੀ ਸੀਗੀ ਹੁਣ ਤਾਂ ਵਿਸ਼ਵ ਦੀ ਆਬਾਦੀ ਕਰੀਬ ਕਰੀਬ ਤੁਸੀਂ 8 billion ਦੇ ਕਰੀਬ ਕਰੀਬ ਪਹੁੰਚ ਚੁੱਕੀ ਹੈ ਜਿਹੜਾ ਕਿ ਇਹਨੂੰ ਰੀਸਟ੍ਰਕਚਰਿੰਗ ਹੋਣੀ ਬੜੀ ਇੰਪੋਰਟੈਂਟ ਹੈ ਕਿਉਂਕਿ ਅੱਜ ਤੋਂ 76 ਸਾਲ ਪਹਿਲੇ ਸਮਾਜ ਦੀਆਂ ਜ਼ਰੂਰਤਾਂ ਹੋਰ ਸੀਗੀਆਂ ਬਿਲਕੁਲ ਅਤੇ 76 ਸਾਲ ਬਾਅਦ ਮਤਲਬ ਕਿ ਕਰੀਬ ਕਰੀਬ 101 ਸਦੀ ਬੀਤਣ ਵਾਲੀ ਹੋਰ 25 ਸਾਲਾਂ ਬਿਲਕੁਲ ਜੀ ਇਸ ਕਰਕੇ ਦੇਖੀਏ ਧੰਨਵਾਦ ਹਮਾਰੇ ਸਾਥ ਬਾਤ ਕਰਨੇ ਕੇ ਲਈ ਇਹ ਹੈ ਕਰਨਲ ਸਰਵਿੰਦਰ ਸਿੰਘ ਇਨਕੋ ਇਹਨਾਂ ਨੇ ਸਪਸ਼ਟ ਰੂਪ 'ਚ ਬਤਾਇਆ ਹੈ ਕਿ ਆਖਿਰਕਾਰ ਕੌਣ ਕੌਣ ਲੋਕ ਜ਼ਿੰਮੇਦਾਰ ਹੈ ਇਹ ਜੋ ਬੜੀ ਤਾਕਤੇ ਹੈ ਇਹ ਇੱਕ ਤਰ੍ਹਾਂ ਸੇ ਇਸ ਏਰੀਆ ਕੋ ਡਿਸਟਰਬ ਕਰਨਾ ਚਾਹਤੀ ਹੈ ਤਾਂ ਕਿ ਇਹ ਕਹੀਂ ਅਗਰ ਹਮ ਭਾਰਤ ਕੀ ਬਾਤ ਕਰੇ ਤੋ ਇਸ ਸਮੇਂ ਭਾਰਤ ਵਿਸ਼ਵ ਸ਼ਕਤੀ ਬਣਨੇ ਜਾ ਰਿਹਾ ਹੈ ਕਿਉਂਕਿ ਹਮਾਰੀ ਸਰਕਾਰੇ ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਹਮੇ ਇਹ ਭਾਰਤ ਕੋ ਕਿਸੀ ਨਾ ਕਿਸੀ ਤਰ੍ਹਾਂ ਇਨਕਾ ਮਕਸਦ ਹੈ ਡਿਸਟਰਬ ਕੀਆ ਜਾਏ ਔਰ ਚਾਈਨਾ ਇਸਮੇਂ ਅਹਿਮ ਭੂਮਿਕਾ ਨਿਭਾ ਰਿਹਾ ਹੈ ਇੱਕ ਤਰ੍ਹਾਂ ਸੇ ਭਾਰਤ ਕੋ ਪੂਰੀ ਤਰ੍ਹਾਂ ਸੇ ਘੇਰਨੇ ਕੀ ਤਿਆਰੀ ਕਰ ਲਈ ਗਈ ਹੈ ਇਸ ਲਈ ਹਮੇ ਬਹੁਤ ਹੀ ਸਚੇਤ ਰਹਿਣਾ ਹੈ ਅੰਮ੍ਰਿਤਸਰ ਸੇ D4 ਨਿਊਜ਼ ਕੇ ਲਈ ਦੀਪਕ ਭੰਡਾਰੀ ਕੀ ਖਾਸ ਰਿਪੋਰਟ